ਪਰਚੀਆਂ ਤੋਂ ਅਸੀਂ ਡਰਦੇ ਨਹੀਂ ਹੈਗੇ। ਜੇ ਡਰਦੇ ਹੁੰਦੇ ਅਸੀਂ 26 ਤਰੀਕ ਨੂੰ ਪੰਜਾਬ ਤੋਂ ਦਿੱਲੀ ਵੱਲ ਨਹੀਂ ਕੁਝ ਕਰਨਾ ਸੀਗਾ, ਅਸੀਂ ਸ਼ੰਭੂ ਬਾਰਡਰ ਤੇ ਹੀ ਬਹਿ ਜਾਣਾ ਸੀਗਾ। ਜੋ ਸਾਨੂੰ ਪਲੈਨ ਦਿੱਤਾ ਸੀਗਾ ਸਾਡੀਆਂ ਜਥੇਬੰਦੀਆਂ ਉਸ ਪਲੈਨ ਤੇ ਖੜੀਆਂ ਨਹੀਂ ਉਤਰੀਆਂ, ਜਿਹਦੇ ਕਰਕੇ ਸਾਡੇ ਕਿਸਾਨ ਜਿਹੜੇ ਅੱਜ ਜੇਲ੍ਹਾਂ ਦੇ ਵਿੱਚ ਬੰਦ ਹੋ ਗਏ ਆ। ਇਹ ਜੂਥ ਨੂੰ ਮੋਹਰੇ ਹੋ ਕੇ ਸੰਭਾਲਿਆ ਨਹੀਂ ਹੈਗਾ, ਜੂਥ ਆਮ ਮਹਾਰੇ ਹੋ ਕੇ ਜਿਹੜਾ ਰੂਟ ਉਹਨਾਂ ਨੂੰ ਖਾਲੀ ਮਿਲਿਆ ਉਹ ਉਸ ਰੂਟ ਉੱਤੇ ਚਲ ਗਏ। ਸਾਰਿਆਂ ਨਾਲੋਂ ਵੱਡਾ ਮੋਰਚਾ ਆਏ ਆ ਜਿਨ੍ਹਾਂ ਨੂੰ ਦਿਨ ਰਾਤ ਪਰੇਸ਼ਾਨ ਕੀਤਾ ਜਾਂਦਾ ਆ, ਪਰ ਫਿਰ ਵੀ ਇਹ ਪੂਰੇ ਹੌਸਲੇ ਨਾਲ ਇਸ ਮੋਰਚੇ ਤੇ ਡਟੇ ਆ, ਕਿਉਂਕਿ ਸਾਡੇ ਵਿੱਚ ਇੱਕ ਬਹੁਤ ਵੱਡੀ ਖਾਮੀ ਆ, ਜਿਹੜਾ ਬੰਦਾ ਬੋਲਦਾ ਆ ਉਹਨੂੰ ਦਬਾਇਆ ਜਾਂਦਾ ਆ ਕਿ ਇਹ ਜਥੇਬੰਦੀਆਂ ਧਿਆਨ ਦੇਣ ਵੀ ਇਸ ਗੱਲ ਦੇ ਉੱਤੇ ਕਿ ਜਿਹੜੇ 3 ਕਾਲੇ ਕਾਨੂੰਨ ਅਸੀਂ ਲੈ ਕੇ ਇੱਥੇ ਆਏ ਆ ਉਹ ਪਲੇ ਤੋਂ ਬਿਨਾਂ ਵਾਪਸ ਨਹੀਂ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਬੀਬੀਆਂ, ਬਜ਼ੁਰਗ, ਮੇਰੇ ਵੀਰ ਜਿਹੜੇ 26 ਦੀ ਕਾਲ ਤੇ ਦਿੱਲੀ ਪਹੁੰਚੇ, ਪਹੁੰਚ ਕੇ ਉਹਨਾਂ ਦੇ ਉੱਤੇ ਜਿਹੜੀ ਇਹ ਸਰਕਾਰ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ ਆ, ਅਸੀਂ ਅੱਜ ਉਸ ਦੇ ਵਾਸਤੇ ਰੋਸ ਮਾਰਚ ਕੱਢ ਕੇ ਇੱਥੇ ਤੱਕ ਪਹੁੰਚੇ ਸੀਗੇ ਕਿ ਉਹ ਜਿਹੜੇ ਸਾਡੇ ਕਿਸਾਨ ਵੀਰ ਲੱਖਾ ਸਿਧਾਣਾ, ਦੀਪ ਸਿੱਧੂ, ਇੱਕ ਸਾਡੀ ਭੈਣ ਜਿਨ੍ਹਾਂ ਨੂੰ ਉਹਨਾਂ ਨੇ ਕਿਸੇ ਨੂੰ ਜੇਲ੍ਹਾਂ 'ਚ ਡੱਕਤਾ, ਕੋਈ ਮੇਰੇ ਵੀ ਉਹਦਾ ਨਜ਼ਰਬੰਦ ਹੋਏ ਆ ਇਹ ਪਰਚੀਆਂ ਤੋਂ। ਪਰ ਇਹ ਪਰਚੀਆਂ ਤੋਂ ਅਸੀਂ ਡਰਦੇ ਨਹੀਂ ਹੈਗੇ, ਜੇ ਡਰਦੇ ਹੁੰਦੇ ਅਸੀਂ 26 ਤਰੀਕ ਨੂੰ ਪੰਜਾਬ ਤੋਂ ਦਿੱਲੀ ਵੱਲ ਨਹੀਂ ਕੁਝ ਕਰਨਾ ਸੀਗਾ, ਅਸੀਂ ਸ਼ੰਭੂ ਬਾਰਡਰ ਤੇ ਹੀ ਬਹਿ ਜਾਣਾ ਸੀਗਾ। ਅਸੀਂ ਇਸ ਕਰਕੇ ਤੁਰੇ ਸੀ, ਅਸੀਂ ਆਪਣੇ ਹੱਕ ਇਸ ਦਿੱਲੀ ਕੋਲੋਂ ਲੈ ਕੇ ਜਾਣੇ ਆ, ਦਿੱਲੀ ਤੋਂ ਹੱਕ ਲੈਣ ਵਾਸਤੇ ਅਸੀਂ ਤੁਰੇ ਸੀਗੇ। ਪਰ ਸਾਡੇ ਨਾਲ ਕੁਛ ਧੱਕਾ ਹੋਇਆ ਕਿ ਜਿਹੜਾ 26 ਜਨਵਰੀ ਨੂੰ ਜੋ ਸਾਨੂੰ ਪਲੈਨ ਦਿੱਤਾ ਸੀਗਾ ਸਾਡੀਆਂ ਜਥੇਬੰਦੀਆਂ ਉਸ ਪਲੈਨ ਤੇ ਖੜੀਆਂ ਨਹੀਂ ਉਤਰੀਆਂ, ਜਿਹਦੇ ਕਰਕੇ ਸਾਡੇ ਕਿਸਾਨ ਜਿਹੜੇ ਅੱਜ ਜੇਲ੍ਹਾਂ ਦੇ ਵਿੱਚ ਬੰਦ ਹੋ ਗਏ ਆ। ਇਹ ਸਾਰੀ ਮਲੇਕੀ ਇਹ ਜਥੇਬੰਦੀਆਂ ਦੀ ਆ ਕਿ ਉਹਨਾਂ ਨੇ ਸੱਦ ਕੇ ਇਹ ਜੂਥ ਨੂੰ ਮੋਹਰੇ ਹੋ ਕੇ ਸੰਭਾਲਿਆ ਨਹੀਂ ਹੈਗਾ, ਜੂਥ ਆਮ ਮਹਾਰੇ ਹੋ ਕੇ ਜਿਹੜਾ ਰੂਟ ਉਹਨਾਂ ਨੂੰ ਖਾਲੀ ਮਿਲਿਆ ਉਹ ਉਸ ਰੂਟ ਉੱਤੇ ਚਲ ਗਏ। ਮੇਰੇ ਵੀਰੋ, ਜੋ ਹੋ ਗਿਆ ਉਹ ਵਾਪਸ ਨਹੀਂ ਆਉਂਦਾ, ਵਗਿਆ ਪਾਣੀ ਆਪਾਂ ਮੁੜ ਕੇ ਨਹੀਂ ਲਿਆ ਸਕਦੇ, ਪਰ ਉਹ ਸਮਾਂ ਫਿਰ ਲਿਆ ਸਕਦੇ ਹਾਂ, ਅਸੀਂ ਫਿਰ ਇਕੱਠੇ ਹੋਈਏ। ਕੋਈ ਉਹ ਸਰਕਾਰ ਦੇ ਨਾਲ ਸਾਡੇ ਜਿਹੜੇ ਜਥੇਬੰਦੀਆਂ ਨੇ ਉਹਨਾਂ ਨਾਲ ਗੱਲ ਕਰਨ, ਉਹ ਜਿਹੜੇ ਮਸਲਿਆਂ ਵਾਸਤੇ 3 ਕਾਲੇ ਕਾਨੂੰਨਾਂ ਵਾਸਤੇ ਅਸੀਂ ਪੰਜਾਬ ਤੋਂ, ਹਰਿਆਣੇ ਤੋਂ, ਅਦਰ ਸਟੇਟਾਂ ਇਕੱਠੀਆਂ ਹੋ ਕੇ ਆਪਣੇ ਹੱਕ ਲੈਣ ਵਾਸਤੇ ਅਸੀਂ ਹਰੇਕ ਬਾਰਡਰ ਤੇ ਪਹਿਰੇ ਲਾ ਕੇ ਬਹਿ ਗਏ ਹਾਂ ਕਿ ਅਸੀਂ ਹੱਕ ਲੈਣ ਤੋਂ ਬਿਨਾਂ ਨਹੀਂ ਜਾਣਾ, ਤੇ ਅਸੀਂ ਜਾਣਾ ਵੀ ਨਹੀਂ। ਜਿੰਨਾ ਵੀ ਟਾਈਮ ਅਸੀਂ ਆਪਣੇ ਹੱਕ ਲੈ ਕੇ ਨਹੀਂ ਜਾਂਦੇ, ਅਸੀਂ ਆਪਣੇ ਆਪਣੇ ਮੋਰਚਿਆਂ ਤੇ ਡਟੇ ਰਵਾਂਗੇ। ਕਿਉਂਕਿ ਆਹ ਜਿਹੜਾ ਮੋਰਚਾ ਜਿੱਥੇ ਅੱਜ ਮੈਂ ਬੋਲ ਰਿਹਾ, ਮੈਂ ਪਹਿਲੀ ਵਾਰੀ ਬੋਲਿਆ, ਪਰ ਮੈਂ ਦਿਲ ਵਿੱਚ ਹਰ ਵਾਰੀ ਸੋਚਦਾ ਸੀ ਸਾਰਿਆਂ ਨਾਲੋਂ ਵੱਡਾ ਮੋਰਚਾ ਆਏ ਆ ਜਿਨ੍ਹਾਂ ਨੂੰ ਦਿਨ ਰਾਤ ਪਰੇਸ਼ਾਨ ਕੀਤਾ ਜਾਂਦਾ ਆ, ਪਰ ਫਿਰ ਵੀ ਇਹ ਪੂਰੇ ਹੌਸਲੇ ਨਾਲ ਇਸ ਮੋਰਚੇ ਤੇ ਡਟੇ ਆ। ਮੈਂ ਸ੍ਰੀ ਅਕਾਲ, ਇਹ ਬਹੁਤ ਵੱਡਾ ਹੌਸਲਾ ਆ, ਕਿਉਂਕਿ ਜੰਗ ਜਿਹੜੀ ਹੁੰਦੀ ਹੈ ਨਾ ਉਹ ਜੰਗ ਉਹੀ ਲੜ ਸਕਦੇ ਆ ਜਿਨ੍ਹਾਂ ਵਿੱਚ ਹੌਸਲਾ ਹੁੰਦਾ ਆ। ਮੈਂ ਕਹਿੰਦਾ ਪੰਨੂ ਤੇ ਭਦੌਰ ਜੀ ਵਿੱਚ ਇੰਨਾ ਹੌਸਲਾ ਆ ਜਿਹੜੇ ਇੱਥੇ ਮੋਰਚੇ ਤੇ ਪਹਿਲੇ ਦਿਨ ਤੋਂ ਡਟੇ ਹੋਏ ਆ, ਕਿਉਂਕਿ ਉਹਨਾਂ ਨੂੰ ਵੀ ਪਤਾ ਆ ਕਿ ਜੋ ਕਿਸਾਨਾਂ ਦਾ ਜਿਹੜਾ ਹੱਕ ਆ ਉਹ ਲੋ ਤੋਂ ਬਿਨਾਂ ਅਸੀਂ ਨਹੀਂ ਜਾਣਾ। ਪਰ ਅਸੀਂ ਵੀ ਸਾਰਾ ਜੂਥ ਇਹਨਾਂ ਦਾ ਸਾਥ ਦੇਵਾਂਗੇ, ਜਿੱਥੇ ਵੀ ਸਾਡੀ ਇਹਨਾਂ ਨੂੰ ਲੋੜ ਪਊਗੀ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਪਰ ਅਸੀਂ ਇਹ ਜਥੇਬੰਦੀਆਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਹ ਜਥੇਬੰਦੀਆਂ ਧਿਆਨ ਦੇਣ ਵੀ ਇਸ ਗੱਲ ਦੇ ਉੱਤੇ ਕਿ ਜਿਹੜੇ 3 ਕਾਲੇ ਕਾਨੂੰਨ ਅਸੀਂ ਲੈ ਕੇ ਇੱਥੇ ਆਏ ਆ ਉਹ ਪਲੇ ਤੋਂ ਬਿਨਾਂ ਵਾਪਸ ਨਹੀਂ ਜਾਣਾ। ਇੱਕ ਮੇਰਾ ਵੀਰ ਜਿਹੜਾ ਉਸ ਦਿਨ ਮੋਰਚੇ ਦੇ ਵਿੱਚ ਨਵਨੀਤ ਸ਼ਹੀਦ ਹੋਇਆ ਆ, ਉਹਦੇ ਬਾਰੇ ਕਿਸੇ ਨੇ
कोई भी अज तक टिप्पणी नहीं की, पर करनी चाहिए सी क्योंकि यही एक बंदा शहीद सीगा, बाकी तो सारे कोई मेरा वीर बीमार हो गया कोई कुछ होया, पर ये गोली लग के शहीद होया सी। श्री अकाल। क्योंकि साडे विच एक बहुत वड्डी खामी है, जेड़ा बंदा बोलदा है उहनूं दबाया जांदा है, इस करके इस स्टेज दा बोलदा नहीं हैगा कि उहनूं पता जे मैं अज इत्थों बोल के जाऊंगा कल ही मेरे घर सुनेहा गया होना। पर नहीं भीरो, जदों असीं पंजाब तो इस दिल्ली वल नूं तुरे सीगे, असीं अपने सिरां ते कफ़न बन्न के तुरे सीगे कि असीं अपणियां जिहड़ियां मंगां मंगण तों बिना असीं वापस नहीं आउणा। जिहड़े डरपोक सीगे कोई चल गए कोई आ गए, पर असीं अज तक वापस नहीं गए, असीं जाणा भी नहीं हैगा जदों तक साडियां जिहड़ियां मंगां आ जिहड़े साडे वीर साडे वास्ते खड़े होए सीगे आ महापुरश तुहानूं दस के हटे आ। जो जो इन्हां ने गल कही आ ਉਹ ਬਿਲਕੁਲ ਸਹੀ ਆ, ਅਸੀਂ ਆਪਣੇ ਹੱਕ ਲਵਾਂਗੇ, ਸਾਨੂੰ ਇਹ ਜਥੇਬੰਦੀਆਂ ਤੇ ਪੂਰਾ ਮਾਣ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।